सत श्रीकाल जी, थोड़ा स्वागत अपने यूट्यूब चैनल दे विच। आप बहुत ही चिर बाद अज आप बलॉग लैके आए हैं। ये बलॉग थोड़े मतलब का जी, ये जो बलॉग अज आप लैके आए हैं मक्की का, ठीक है जी। ये थोड़ा मक्की का रेट दसागे पकई हुई का जी, तो थोड़ा फायदा तो नुकसान दसागे भी जी। आप चारली वढ़ते हैं कच्ची मक्की भी, उस फायदा कीला बेचण का पका के बेचण का फायदा, ठीक है जी। तुसीं गल समझ गए होंगे मेरी, तो बाकी थोनों नॉर्मल दिखाने आप अपना बलॉग नॉर्मल जहा, फिर उस तो बाद करते थोड़े ना गलबात, ठीक है जी। मुद्दे पर भी अपन फायदा या नुकसान आ पका के, ठीक है जी। 2023 के, ठीक है जी, जून महीना चल रहा इस टाइम, ठीक है जी। तो बाकी आप करते हैं गलबात अगे, तुम बने रहो बलॉग के नाल। सब तो पहला मैं थोनों अपनी कंडीशन दिखाई चाहूँगा भी अपनी मक्की की कंडीशन की है जी, ठीक है जी। दाना पूरा पक्के पाया जी, एन पूरा कहना मतलब भी गूठे नाल भी मसा ही उतरदा, पूरा पक चुके, ठीक है जी। तो आ अपनी कंडीशन आ, भइया ने तोड़ के सुट्टी थी अपनी मक्की, तो बाकी हुण आपां कंबाइन ना कढ़ा रहे हैं। आज तुसीं देख सकदे हो सामने चल रही है कंबाइन अपने, ठीक है जी। लेबर उसके बच्चे पा रही है, मशीन कट रही है। कैसे चल रहा है काम? कैम ठीक चल रहा है? ठीक है। बिहार को भेज दे बीबी को। करते हैं अपने वीर नाल गलबात, आप सारे ही निचोड़ कढ़ते हैं, ठीक है जी। सब तो पहला पुछते हैं वीरे, तुसी पिछली बार जो कच्ची बढ़ाई सी है ना, ऐसा कि तुसी पक्की बढ़ा रहे हो, ठीक है। कारण की है अपनी पक्की बनाने का, भी कच्ची क्यों नहीं बढ़ाई? अपन रेट दस दी फर्क की थी। जी आप चार आलू मक्की बेची आ, वह तो 45,000 किला बेचे। अच्छा, ये आप पकावी ऐसी देखनी, अद्धी आप चार आलू देती 5 किले, साढ़े 5 किले आप पका के देखने। इस टाइम पका के बढ़ रहे हो? हाँ, ये 120 दिन की छलियां तोड़ती दी आपने। अच्छा, अज 126 दिन की हो गई है। अब तुम कढ़ा रहे हो ना? हाँ, मैनू लगता भी पकावी च फायदा। अच्छा, 16 फुटी मगर ट्राली पाई हुई आ, वो तो ही दे सकते हो, ठीक है जी। 2 किलो ने है डक देनी आ, यानी अद्धी हो गई है ना? फुल्ला है, यानी अद्ध तो घटा थोड़ी जी। 4 बिगे जगह निकल गई ट्राली, अद्ध तो थोड़ी जी घटा है, समझ ला भी किला निकले तो यह अद्धी हो जूगी, ठीक है। फिर आप ट्राली भर के भी दिखावे, ना खेत भी दिखावे। जिमे हम दसिया भी ये बी है 1844 1844 ਬੀ ਆ ਹਨਾ 1899 ਵੀ ਲਾਈ ਹੋਈ ਆ ਉਹ ਅੱਡ ਬੀ ਪਾਵਾਂਗੇ ਉਹ ਅੱਡ ਬੀ ਆ ਇਹਦੀ ਛੱਲੀ ਦਾ ਫਰਕ ਆ ਥੋੜਾ ਜਿਹਾ ਹਾਂ ਇਹਨੂੰ ਛੱਲੀ ਹਲੇ 31 ਵਿੱਚ 2 ਦੀ ਉਹਨੂੰ ਛੱਲੀਆਂ ਡਬਲ ਦੀ ਠੀਕ 1899 ਨੂੰ ਠੀਕ ਆ ਠੀਕ ਬਾਕੀ ਦੇਖਦੇ ਆ ਵੀ ਕਿਹਦਾ ਝਾੜ ਵੱਧਦਾ ਜੇ ਮੈਨੂੰ ਤੁਸੀਂ ਦੱਸਿਆ ਵੀ ਜਿਹੜੀ ਕੱਚੀ ਬੜਾਈ ਆ ਤੁਸੀਂ 45,000 ਨੂੰ 45,500 ਨੂੰ ਚਲੋ ਮੰਨ ਕੇ ਚਲੋ ਹੱਦ ਤੋਂ ਵੱਧ ਉਹ ਆਇਆ ਵੀ ਉਹ ਵੀਰ ਸੌਖਾ ਕੰਮ ਆ ਜਦੋਂ 20 ਦਿਨ ਪਹਿਲਾਂ ਵਿਹਲੇ ਹੋਗੇ ਨਾ ਕੋਈ ਹੱਥ ਲਾਉਣਾ ਨਾ ਕੋਈ ਵਾਸਤਾ ਖੜੀ ਉਹ ਵੇਚਤੀ 45,000 ਉਹ ਵੀ ਫਾਇਦੇ ਜਾਂਦਾ ਹਨਾ ਹਾਂ रेट लागा, 2 दिन का लागा, 3 दिन का लागा, रेट एरिए बाकी आप देखा ਹੁਣ ਪਤਾ ਨਹੀਂ ਆਪਾਂ ਮਲੋ ਮੰਡੀ ਲੈ ਜਾਣੀ ਆ ਪਤਾ ਨਹੀਂ ਖੰਨੇ ਲੈ ਜਾਣੀ ਆ ਦੇਖਦੇ ਆ ਕਿਹੜੀ ਮੰਡੀ ਲੈ ਕੇ ਜਾਂਦੇ ਆ ਤੁਹਾਨੂੰ ਕਿੰਨੀ ਕਿ ਮੈਂ ਤਾਂ ਵੀ ਤੁਹਾਡੀ ਕਿੰਨਾ ਕ੍ਰੇਡ ਮਿਲ ਜਾਊਗਾ ਇਹਦਾ ਵੀ ਤੁਸੀਂ ਲਾ ਕੇ ਪਾਇਆ ਤਾਂ ਪੁੱਛਿਆ ਹੋਊਗੀ ਤਾਂ ਉੱਥੇ 1500 ਤੋਂ ਲੈ ਕੇ 1700 ਤੱਕ ਕਹਿੰਦੇ ਨੇ ਜਿਹੜੇ ਹਿਸਾਬ ਨਾਲ ਆਪਾਂ ਸਕਾਉਨੇ ਇੱਕ ਦਿਨ ਦਾ ਰੇਟ ਹੋਰ ਆ 2 ਦਿਨ ਦਾ ਸਕਾਈ ਦਾ ਰੇਟ ਹੋਰ ਆ ਯਾਨੀ ਕਿ ਵਾਧਾ ਘਟਦਾ ਰਹਿੰਦਾ ਇਹਦਾ ਹਾਂ ਅੱਛਾ ਯਾਨੀ ਕਿ ਇਹ ਗੱਲ ਬਾਤ ਸੀ ਤੇ ਬਾਕੀ ਆਪਾਂ ਬੀ ਵੀ ਕਲੀਅਰ ਕਰ ਲਿਆ ਨਾ ਕਿਹੜਾ ਕਿਹੜਾ ਇੱਕ ਵਾਰੀ ਫੇਰ ਬੋਲ ਇਹ ਆਪਾਂ ਲਾਈ ਤੀ ਮੱਕੀ 4 ਫਰਵਰੀ ਨੂੰ ਠੀਕ ਆ ਇਹ ਹੁਣ ਟਾਈਮ ਪੂਰਾ ਹੋ ਗਈ 120 ਦਿਨ ਦੀ ਆਪਾਂ ਛੱਲੀਆਂ ਤੋੜਤੀਆਂ 120 ਦਿਨ ਛੱਡਤੀਆਂ ਦੀਆਂ ਠੀਕ ਆ ਤੇ ਟਾਂਡੇ ਤੁਸੀਂ ਉਹਨਾਂ ਦਾ ਹੀ ਕਰਿਆ ਟਾਂਡੇ ਆਪਾਂ 4 ਵਾਲਿਆਂ ਨੂੰ ਦੇਤੇ ਅੱਛਾ ਉਹਨਾਂ ਨੇ ਟਾਂਡੇ ਲੈ ਗਏ ਛੱਲੀਆਂ ਤੋੜਤੀਆਂ ਇਹ ਮੱਕੀ ਕਢਾ ਕੇ ਦੇਣੀ ਆ ਆਪਾਂ ਬਸ ਇੱਕ ਮਸ਼ੀਨ ਵਾਲਿਆਂ ਨੂੰ ਦੇਣਾ ਠੀਕ ਆ
ਮਸ਼ੀਨਾਂ ਨੂੰ ਆਪਾਂ ਦੇਣਾ ਲੇਬਰ ਦੇ ਪੈਸੇ ਉਹਨਾਂ ਦੇ ਨੇ ਮਸ਼ੀਨ ਵਾਲਿਆਂ ਦੇ ਹਾਂ ਅੱਛਾ ਜਾਣੇ ਕਿ ਤੁਹਾਡੀ ਤੁਸੀਂ ਮਸ਼ੀਨ ਦੇ ਪੈਸੇ ਦੇਣੇ ਨੇ ਨਾ ਇਹ ਜਾਂ ਆਪਾਂ ਮਸ਼ੀਨਾਂ ਨੂੰ ਦੇਣਾ ਭਾਜੀ 2000 ਲੈਣਗੇ ਪਤਾ ਨਹੀਂ 2500 ਲੈਣਗੇ ਇੰਨਾ ਕੁ ਰੇਟ ਇਹਨਾਂ ਦਾ ਜਾਣੇ ਕਿ ਜਿਵੇਂ ਹੁਣ ਤੁਸੀਂ ਦੱਸਿਆ ਵੀ ਉਹ ਕਿੱਲਾ 45 ਵਿਕ ਜਾਂਦਾ ਹੈ ਨਾ 45000 ਤੁਹਾਨੂੰ ਇਹ ਚ ਕੀ ਦੇ 45000 ਨੂੰ ਵੀ ਵੇਖਦਾ 40 ਨੂੰ ਵੀ ਵੇਖਦਾ ਬਾਕੀ ਜਿਵੇਂ ਤਕੜੀ ਆ ਜਿਵੇਂ ਹੁਣ ਇਹਦਾ ਹੁਣ ਕੀ ਤੁਸੀਂ ਲਾਏਂਗੇ ਉਹ ਵੀ ਰੇਟ ਕੀ ਮਤਲਬ 1 ਕਿੱਲੇ ਦਾ ਕਿੰਨਾ ਬਚੂਗਾ ਤੁਹਾਨੂੰ ਥੋੜੇ ਸਾਹ ਨਾਲ ਮੇਰੇ ਹਿਸਾਬ ਨਾਲ ਵੀ 55-60000 ਦੀ ਤਾਂ ਹੋਊਗੀ ਰਾਮ ਨਾਲ ਬਾਕੀ ਝਾੜ ਤੇ ਅਜੇ ਹੁਣ 16 ਫੁੱਟ ਦੀ ਡੱਕ ਤੇ ਫੇਰ ਤਾਂ ਵਧੂਗੀ ਵਧੂਗੀ ਯਾਨੀ ਕਿ ਇਹ ਚ ਆਪਾਂ ਸ਼ੋਰ ਨਹੀਂ ਹੈਗੇ ਵੀ ਕਿੰਨਾ ਮੈਨੂੰ ਲੱਗਦਾ ਵੀ ਗਾਂ ਨੂੰ ਸਾਰੀ ਉਹ ਪਕਾਵਾਂਗੇ ਜਿਹੜੇ ਸਾਹ ਨਾਲ ਟਰਾਲੀ ਦੱਸਦੀ ਆ ਜਿਵੇਂ ਕਿ ਜਿਹੜੀ ਹੁਣ ਕੱਚੀ ਆਪਾਂ ਵਧਾਉਨੇ ਆ ਉਹਦੇ ਨਾਲ ਫਾਇਦੇ ਜੀ ਆਊਗੀ ਉਹਦੇ ਨਾਲ ਫਾਇਦੇ ਜੀ ਆਪਾਂ ਥੋੜੀ ਜੀ ਮਿਹਨਤ ਆ ਅੱਛਾ ਮਿੱਤਰੋ ਜਾਣਕਾਰੀ ਦਵਾਂ ਇਹ ਕਿਹੜਾ ਬੀਜ ਆਪਣਾ ਤੁਸੀਂ ਆਪਣਾ ਦਾਣਾ ਦੇਖ ਸਕਦੇ ਹੋ ਦਾਣਾ ਐਨ ਪੂਰਾ ਹਾਰਡ ਆ ਤੇ ਮੋਟਾ ਐਨ ਤੇ ਹਾਈਟ ਵੀ ਠੀਕ ਆ ਠੀਕ ਆ ਜੀ ਕੀ ਬਣਾ ਕਾ ਵੀ ਇਹ ਥੈਲਾ ਭਰ ਕੇ ਖਾਂਦਾ ਪਹਿਲਾਂ ਤੇ ਬਾਕੀ ਇੱਕ ਗੱਲ ਰਹਿ ਗਈ ਦੀ ਯਾਰ ਜਿਹੜਾ ਮਸ਼ੀਨ ਦਾ ਰੇਟ ਆ ਵੀ ਕੀ ਬੜਾਈ ਲੈਂਦੇ ਨੇ ਉਹ ਮਸ਼ੀਨ ਵਾਲੇ 2000 ਤੋਂ ਲੈ ਕੇ 2500 ਤੱਕ ਅੱਛਾ ਜਿਵੇਂ ਹੁਣ ਆ ਲੇਬਰ ਬੈਠੀ ਇਹਨਾਂ ਦਾ ਕੀ ਹਿਸਾਬ ਤਾਂ ਬਣਾ ਨਾ ਕਿਲੇ ਦਾ ਇਹਨਾਂ ਦਾ 8.5000 ਕਿਲੇ ਦਾ ਕੋਈ ਰਾਸ਼ਨ ਨਹੀਂ ਦੇਣਾ ਕੋਈ ਰਾਸ਼ਨ ਨਹੀਂ ਦੇਣਾ ਕਿਲੇ ਦਾ ਹੈ ਤੁਹਾਡਾ ਇਹ ਰਾਸ਼ਨ ਦੇਣਾ ਤਾਂ 8000 ਤੁਹਾਡੇ ਚ ਕੌਣ ਆ ਠੇਕੇਦਾਰ ਆ ਬੈਠਾ ਬੁੱਢਾ ਇਹੀ ਬਾਤ ਹੈ ਭਾਈ ਵੀ ਇਹ 8000 ਕਿਲੇ ਦਾ ਮਿਲਦਾ ਹੈ ਆਪਕੋ ਸਹੀ ਬਾਤ ਹੈ ਠੀਕ ਹੈ ਜੀ ਇੱਕ ਸਾਡਾ ਆ ਬੰਦਾ ਦਿਖਾ ਦਿਓ ਕੰਮ ਘੱਟ ਖੜਦਾ ਰੋਟੀਆਂ ਚਣ ਕੇ ਖਾਂਦਾ ਹੈ ਇਹ ਬਲਾ ਕਵਾੜ ਦਾ ਕੰਮ ਕਰਦਾ ਸੀ ਠੀਕ ਆ लो भी मित्रो मैं आस करदा थोनू ये इनफोरमेशन वीडियो वधिया लगी होगी आपां क्लीयरली आपां थोनू क्लीयर करिया भी दोहां च की फर्क आ कच्ची बनाउण च की फायदा ते पक्की बनाउण च की फायदा ठीक है जी ते बाकी जे थोड़े माइंड दे विच कोई भी क्वेश्चन होया रिलेटेड इहदे मक्की दे हैना तां तुसीं जरूर कमेंट करना मैं रिप्लाई करन दी कोशिश जरूर करूँगा ठीक है जी सो मिलदे आपां अगले वीडियो दे विच धन्नवाद जी।